सत श्री अकाल मित्रों, की हाल चाल है। कर दिया नवे वीडियो की शुरुआत। तुम देख रहे हो मेरा चैनल मालवा बैल्ट जोन। तो अज की वीडियो पूरी वेख्यो, बहुत ज़्यादा वीडियो घेंट होने वाली है, पूरा मज़ा आने वाला, तो पूरा फन होने वाला है उस वीडियो के। अज आप चले अपने पुराने घर तो नवे घर, ठीक है। तो आप शिफ्ट होए हैं, तो अज आप जाना जिहड़ा हैगा सब तो इंट्रस्टिंग चीज़ वह है भी आप अज जाना कहदे ते आ। तो तुसी स्टिल वेट करो, मैं 2 मिनट च आया। तो हाँ, हुण तुहानू मैं दसदा आप जाना कहिंदे, ते 2 मिनट की ब्रेक आप चाह पीने वास्ते लई सी, ते आप चलना बाइक दे उत्ते, ते मम्मी नू भी नाल लैके जाना आप बाइक दे उत्ते। हस के यार, तो तुसी सारे ने वीडियो च जरूर रहन वेखना, पूरी एंड तक वीडियो वेखनी। थोड़ा जा फंबल वज रहा, तो मम्मी किदा मजा आऊगा मोटरसाइकिल दे। ते अज माता नू बड़े टाइम बाद जिहड़ी मोटरसाइकिल दी राइड करावांगे। वैसे तो मम्मी स्कूटी ते अप डाउन करदे आ, पर अज किथे पिछे बैठ के बाइक ते। हाए हाए नी मेरी मोई। चलो अज करदे आ वीडियो, बहुत इंट्रस्टिंग होने वाली है, तो वीडियो दे विच बने रहा जी। ते आपा रेडी आ, बैग आपा उधर टांग ले। फोन फोन तुसी मैनू फड़ा दो, मैं जेब च पा लैना। हां क्या डिगदा इत्थे, डिगदा तां नहीं। चलो वैसे अज गार्ड वधिया वा, फोन पाउन नू इत्थे पा लिया वा। ते चलो हुण आपा चलदे आ, ते मजा आऊगा की। हाँ मैं बैग जो तुसी भी कदे बाइक के उत्ते जाया करोगे ना, तो मैं थोड़ा एक ट्रिक दस दवा, जान की ट्रिक बहुत घेंट है। तुसी ना उसके बैग में इदा पालिया करो, जड़ी चीज़ है इदा पालिया करो। एक तो की होंगे वैसे अपन सपोर्ट वधिया मिल जाती है, दूजी जड़ी हैगी अपन मतलब अगों कोई भी अर जे ठंड का मौसम उधरों बच जाता, वैसे भी बहुत वधिया सेफ रहा वा। तुसी इदा पालिया करो, बहुत घेंट चीज़ है। ਤੇ ਨਾਲੇ ਤੇ ਇੱਕ ਮਗਰੋਂ ਐ ਲਮਕਦਾ ਜਾਂ ਨਹੀਂ ਰਹਿੰਦਾ, ਮਤਲਬ ਕੋਈ ਟੈਨਸ਼ਨ ਨਹੀਂ ਹੈਗੀ। ਤੇ ਚਲੋ ਲਾਈਟਾਂ ਲੂਟਾਂ ਬੰਦ, ਚਲੋ ਚਲੀਏ। ਤੇ ਆਹ ਮੇਰੀ ਸਪਲੈਂਡਰ ਬਾਈਕ ਜਿਹਦੇ ਉੱਤੇ ਆਪਾਂ ਜਾਣਾ। ਤੇ ਤਾਂ ਆਹ ਦੇਖਿਓ, ਇੱਦਾਂ ਨਾ ਇਹ ਸਪੋਰਟ ਬਹੁਤ ਵਧੀਆ ਮਿਲ ਜਾਂਦਾ ਵਾ। ਤੇ ਮੰਮੀ ਰੈਡੀ ਰੈਡੀ ਹਾਊਸ ਆ ਜੋਸ਼। ਤੇ ਚਲੋ ਆ ਜਾਓ, ਚੱਲਦੇ ਹਾਂ ਹੁਣ ਆਪਾਂ। ਨਹੀਂ ਬਸ ਲੋੜ ਹੀ ਨਹੀਂ, चलो भी। तो जो आपका सफर है वो स्टार्ट करता। हैलो, तो बड़ा हाले तक तो बड़ा वधिया लग रहा जो बाइक के उत्ते असी जा रहे हैं। तो रस्ते दे विच जो आप स्टॉप लवेंगे तो उत्थे तुहानू दिखावांगे, तो उस तो बाद चलांगे। जो सफ़र अपना 30 किलोमीटर का सफ़र आ, तो चलो आज चलते हैं। मतलब रस्ते दे विच आ गए हुए हैं, तो मम्मी उधर बाजारों कोई समान लै रहे हैं, वेखो। और बाजारों समान कुछ जो लैना सीगा तो लैके, तो फिर आप चलते हैं घरे। बहन मोटरसाइकिल दे बड़ा नज़ारा आया, बहुत बहुत घेंट। बड़े देर बाद मतलब भी मम्मी दे नाल सफ़र किया वा, तो बड़ा घेंट लग्या। तो घर जाके मम्मी तो भी एक्सपीरियंस उन्हों का लेने भी उन्होंने किमें का लगे वा। 2000 years later फाइनली आप घर आ गए हैं। उद सारी जो मोटर का पानी आया होया सीगा, ते उन्दी उन्दी जल्दबाजी दे विच की होया भी आप वीडियो बनानी थोड़ी जी मतलब लेट स्टार्ट की है ना हुण,
ਤੇ ਮੰਮੀ ਨੂੰ ਪੁੱਛਦੇ ਆ ਉਹਨਾਂ ਦਾ ਐਕਸਪੀਰੀਅੰਸ। ਮੈਂ ਗੱਡੀ ਬੰਦ ਕਰ ਲਾਂ ਕਿਉਂਕਿ ਗੱਡੀ ਨੂੰ ਵੀ ਜਿਹੜਾ ਹੈਗਾ 2-3 ਦਿਨ ਹੋ ਗਏ ਐਵੇਂ ਖੜੀ ਸੀ ਕਿ ਫਿਰ ਨਾ ਬੈਟਰੀ ਲੋਅ ਹੋ ਜਾਂਦੀ ਹੈ ਕਈ ਵਾਰੀ, ਕਿਉਂਕਿ ਹੁਣ ਸਰਦੀਆਂ ਦਾ ਮੌਸਮ ਵੀ ਸਟਾਰਟ ਹੋ ਗਿਆ ਹਨਾ। ਤੇ ਮੈਨੂੰ ਤਾਂ ਬਹੁਤ ਘੈਂਟ ਲੱਗਿਆ ਮੋਟਰਸਾਈਕਲ ਤੇ ਆਉਣਾ। ਇੱਕ ਨਾ ਅਲੱਗ ਹੀ ਫੀਲਿੰਗ ਜੀ ਸੀਗੀ ਯਾਰ, ਜਿਵੇਂ ਹੁੰਦਾ ਨਾ ਆਪਾਂ ਕਈ ਵਾਰੀ ਕਾਰ ਜੇ ਤੇ ਆਉਣੇ ਆ ਤਾਂ ਅੰਦਰ ਬੰਦ ਜੇ ਚ ਉਹ ਨੇਚਰ ਦੀ, ਮਤਲਬ ਹਵਾ ਦਾ ਏਸੀ ਜਰੂਰ ਚੱਲਦਾ ਆਪਣੇ, ਠੀਕ ਹੈ ਮੈਂ ਮੰਨਦਾ ਵਾਂ, ਤੇ ਗਰਮੀ ਵੀ ਜ਼ਰੂਰ ਹੁੰਦੀ ਹੈ, ਮੈਂ ਉਸ ਗੱਲ ਨੂੰ ਵੀ ਐਗਰੀ ਕਰਦਾ ਵਾਂ। ਪਰ ਜਿਹੜੇ ਅਸੀਂ ਟਾਈਮ ਆਏ ਹਾਂ ਨਾ, ਮਤਲਬ ਨਾ ਤਾਂ ਗਰਮੀ ਸੀ ਅਤੇ ਉਹ ਇੰਨੀ ਕੁ ਵਧੀਆ ਠੰਡੀ ਹਵਾ ਚੱਲਦੀ ਪਈ ਸੀ ਨਾ ਯਾਰ, ਮਜ਼ਾ ਆ ਗਿਆ। ਮੈਨੂੰ ਤਾਂ ਇੰਨੀ ਕੁ ਵਧੀਆ ਫੀਲਿੰਗ ਔਸਮ ਆਈ ਹੈ ਨਾ। ਗੱਲਾਂ ਛੱਡ ਦਿਓ ਅਤੇ ਮੰਮੀ ਨੂੰ ਪੁੱਛਦੇ ਹਾਂ ਮੰਮੀ ਦਾ ਕਿਵੇਂ ਐਕਸਪੀਰੀਅੰਸ ਰਿਹਾ। ਮੰਮੀ ਦੱਸੋ ਤੁਹਾਨੂੰ ਕਿਵੇਂ? ਹੈਲੋ, ਬਹੁਤ ਵਧੀਆ। ਮੰਮੀ ਪੂਰੀ ਇੱਕਦਮ ਨਾ ਆਉਂਦਿਆਂ ਸਾਰ ਕੀ ਹੋਇਆ, ਪਾਣੀ ਆਇਆ ਹੋਇਆ ਅਤੇ ਭੱਜ ਜਿਹੜੀ ਇਹ 'ਚ ਨਾ ਹੋ ਗਿਆ, ਕਿਵੇਂ ਰਿਹਾ ਦੱਸੋ? ਐਕਸਪੀਰੀਅੰਸ ਬਹੁਤ ਵਧੀਆ ਹੈਗਾ, ਠੀਕ ਹੈ ਕਿ ਨਹੀਂ? ਪਰ ਮੈਂ ਇੱਕ ਚੀਜ਼ ਨੂੰ ਇਹ ਵੀ ਕਹੂੰਗੀ ਹੈ ਨਾ, ਠੀਕ ਹੈ ਕਾਰ ਆਪਦੀ ਥਾਂ 'ਤੇ ਹੈ, ਬਾਈਕ ਆਪਣੀ ਥਾਂ 'ਤੇ ਹੈ ਨਾ। ਇੱਕ ਤਾਂ ਇਹਦੇ ਬਾਈਕ ਦੇ ਵਿੱਚ 1 ਲੀਟਰ ਤੇਲ ਪਾਓ ਜਿੱਥੇ ਮਰਜ਼ੀ ਤੁਰ ਫਿਰ ਲਓ। ਹਾਂ, ਇਹ ਵੀ ਮੈਂ ਮੰਨਦਾ। ਕਾਰ ਦੇ ਵਿੱਚ 30 ਕਿਲੋਮੀਟਰ ਦਾ ਸਫ਼ਰ ਜਦੋਂ ਆਪਾਂ ਕਰਦੇ ਹਾਂ 15 ਦੀ ਐਵਰੇਜ, 2 ਲੀਟਰ ਤੇਲ ਉਹ ਖਾ ਜਾਂਦੀ ਹੈ। ਹਾਂ, 2 ਲੀਟਰ ਕਿਉਂ ਖਾ ਜਾਂਦੀ ਆ? ਉਹ 200-300 ਦਾ ਖਾਊਗੀ। ਹਾਂ, 400 ਦਾ ਖਾ ਜਾਂਦੀ ਹੈ। 100 ਰੁਪਏ ਚ ਆਉਂ ਜਾਂਦਾ। ਹਾਂ, ਇਹ ਗੱਲ ਹੈਗੀ ਆ, ਠੀਕ ਹੈ ਨਾ। ਬਾਕੀ ਤੁਹਾਡੀ ਗੱਲ ਨਾਲ ਸਹਿਮਤ ਆ ਮੈਂ, ਕਿਉਂਕਿ ਜਿਵੇਂ ਦਾ ਜੇ ਫੈਮਿਲੀ ਦੇ ਜ਼ਿਆਦਾ ਮੈਂਬਰ ਨੇ ਫਿਰ ਆਪਾਂ ਨੂੰ ਜਿਹੜਾ ਕਿਹਦਾ ਫਾਇਦਾ? ਕਿਵੇਂ? ਜੇ ਫੈਮਿਲੀ ਦੇ 4-5 ਮੈਂਬਰ ਨੇ ਤਾਂ ਉਹਨਾਂ ਦੇ ਕਿਰਾਏ ਦੇ ਅਕੋਰਡਿੰਗ ਆਪਾਂ ਨੂੰ ਜਿਹੜੀ ਕਾਰ ਵਾਰਾ ਖਾ ਜਾਂਦੀ। ਗੱਲ ਸਹੀ ਆ। ਬਾਕੀ ਗੱਲ ਨੋਟ ਕਰਨ ਵਾਲੀ ਆ ਵੀ ਜੇ ਤਾਂ ਆਪਾਂ 2 ਕੁ ਜਣੇ ਆ ਫੈਮਿਲੀ 'ਚ ਅਤੇ 30 ਕੁ ਕਿਲੋਮੀਟਰ ਦਾ ਸਫ਼ਰ ਕਰਨਾ ਵਾ, ਅਤੇ ਜੇ ਆਪਣੇ ਕੋਲ ਮੰਨ ਕੇ ਚਲੋ ਬਾਈਕ ਹੈਗੀ ਆ ਤਾਂ ਕੋਈ ਮਾੜਾ ਨਹੀਂ ਹੈਗਾ ਯਾਰ, ਮੈਂ ਤਾਂ ਮੰਨਦਾ ਨਹੀਂ ਕੋਈ ਮਾੜਾ। ਪਰ ਹਾਂ ਵੀ ਤੁਸੀਂ ਤੁਰੋ ਉਸ ਟਾਈਮ ਜਿਹੜੇ ਟਾਈਮ ਵੀ ਗਰਮੀ ਨਾ ਹੋਵੇ, ਠੀਕ ਆ ਵੀ? ਹਾਂ, ਅਤੇ ਉਸ ਟਾਈਮ ਤੁਰੋ ਵੀ ਜਿਸ ਟਾਈਮ ਜ਼ਿਆਦਾ ਗਰਮੀ ਨਾ ਹੋਵੇ, ਵੀ ਮਤਲਬ ਉਸ ਕੁ ਮੌਸਮ ਤੁਰੋ ਯਾਰ ਵੀ ਜਿਸ ਟਾਈਮ ਵਧੀਆ ਹੋਵੇ। ਅਤੇ ਜੇ ਜ਼ਿਆਦਾ ਮੈਂਬਰ ਆ, ਜੇ ਜ਼ਿਆਦਾ ਮਤਲਬ ਐਮਰਜੈਂਸੀ ਆ ਫਿਰ ਤੁਸੀਂ ਕਾਰ ਕੱਢੋ, ਅਤੇ ਨਹੀਂ ਤਾਂ ਵੈਸੇ ਤਾਂ ਫਿਰ ਸ਼ੋਅ ਆਫ ਜਿਹਾ ਆ ਯਾਰ, ਜਿੰਨਾ ਮਰਜ਼ੀ ਕਰ ਲਓ ਗੱਡੀਆਂ ਦਾ, ਹੈ ਨਾ, ਕੋਈ ਉਹਦਾ ਕੋਈ ਹੈ ਨਹੀਂ ਗੀ। ਹਾਂ, ਉਹ ਤਾਂ ਗੱਲ ਹੈਗੀ ਆ। ਅਤੇ ਹੁਣ ਪੀਂਦੇ ਹਾਂ ਚਾਹ, ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ? ਟਾਈਮ ਹੋ ਗਿਆ 6:40, ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਅਤੇ ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ। ਅਤੇ ਹੁਣ ਨਵੀਆਂ ਤੋਂ ਨਵੀਆਂ ਵੀਡੀਓ ਆਈ ਜਾਇਆ ਕਰਨਗੀਆਂ ਫੈਮਿਲੀ ਵਲੌਗ ਦੇ ਵਿੱਚ, ਅਤੇ ਤਦ ਤੱਕ ਦਿਓ ਇਜਾਜ਼ਤ ਤੁਹਾਡੇ ਆਪਦੇ ਚੈਨਲ ਮਾਲਵਾ ਬੈਲਟ ਜ਼ੋਨ ਦੇ ਵਿੱਚ। ਤਾਂ ਬਾਏ ਬਾਏ।